खजूर शहर जी वड्डा महल मशहूर है। एक मंजिल उत्तर ढटगी दी है, ढाहती दी है, बाकी थले मंजिल है जड़िया से ना हिंदनी है जी। उतो एक सुरग बनी दी सी जी, अंदर तो सुरग बन गई थी, बाहर आ गए ना सैर कर दिए हैं जी। बिस्मिल्लाह रहमान रहीम, अस्सलाम वालेकुम नाज़रीन, तुहाडा अपना मेज़बान तनवीर खान कावश तुहाडी खिदमत हाज़र है। तुसी देख रहे हो यूट्यूब चैनल अपना मुंडीगल। अज असी मार्केटिंग दे लिहाज़ नाल आए जी, बहुत पुराना कस्बा कंजरूड़, ज़िला नरवल का कस्बा कंजरूड़ है जी, कंजरूड़ पिंड आए हैं। और एक कंजरूड़ का बाजार तुम देख रहे हो, मेन रोड है अपने कंजरूड़ के विचों दी गुजरदा, मंडी चौंक है जिथे मैं इस टाइम खड़ा। और इतों के साडे एक यूट्यूबर ने ज़ाहिद मलिक, उन्होंने भी कॉल की है, उन्होंने भी मिलने और अपने दोस्तों अज कंजरूड़ का विजिट करवाने। अगर कोई बुजुर्ग मिल गए तो उन्होंने भी गलबात करके शेयर करने। जो परदेसी भरा ने साडे, वो यकीन बड़ी उन्होंने खुशी होगी, अपना कंजरूड़ अपना इलाका देखोगे तो इंशाल्लाह ताला तुहानू बहुत अच्छा लगेगा। और स्कूल के बच्चे ने साडे माशाल्लाह, किहड़े स्कूल पढ़ते बेटा? गवर्नमेंट इस्लामी हायर सेकेंडरी स्कूल। अच्छा, गवर्नमेंट स्कूल पढ़ते हो, हाई स्कूल? गवर्नमेंट हाई स्कूल के स्टूडेंट ने, छुट्टी हो गई अज बड़ी जल्दी, 12:30 रमज़ान चो होगी छुट्टी। और अपने जी कंजरूड़ के बाजार च फिरने पे ज़ाहिद भाई भी आ गए ने साडे। अस्सलामु अलैकुम ज़ाहिद भाई, की हाल है? ठीक ठाक जी। ऐ जी साडे यूट्यूबर ने बड़े फेमस है कंजरूड़ के, ज़ाहिद मलिक साहब, पहले सऊदी अरब होंदे हुण अपने कंजरूड़ आ गए ने वापस। सानू साडे अपने बुजुर्ग मिले ने देखण नू, ते भाई जी सच्ची गल है, तुसीं बुजुर्ग कहो ना ते माड़ी गल है, बुजुर्ग लगते नहीं, लेकिन भाई जी उम्र उन्हां दी माशाल्लाह 75 साल हो गई आ। आरफ साहब इन्हां दा नाँ आ, और इन्हां कोलों कंजरूड़ के हवाले नाल गलबात करने पुछने जरा। अच्छा आरफ साहब, सानू ये दसो, अज असीं तुहाडे कस्बे च आए हैं कंजरूड़ च, सानू कंजरूड़ के हवाले नाल दसो। असीं पहले भी एक वीडियो बनाई है कंजरूड़ सदीकपुर महल्ले की, दसो कि कंजरूड़ जिहड़ा कस्बा आ बड़ा पुराना, इहदे हवाले नाल साडे नाज़रीन नाल शेयर करो। जिहड़ा महल आ बड़ा वड्डा, इहदे बारे च और जिहड़ा कोई कंजरूड़ की हिस्ट्री है तुहानू कोई थोड़ा बहुत मालूम है ना, वो जरा साडे नाज़रीन नाल शेयर करो। हाँ जी, कंजरूड़ शहर जी वड्डा महल मशहूर है जी जी, ਉਹਦੇ ਵਿੱਚ ਇਸ ਵਿੱਚ ਤਕਰੀਬਨ 20-25 ਘਰ ਵਸਦੇ ਪਏ ਨੇ। ਸਹੀ, ਇੱਕ ਮੰਜ਼ਿਲ ਉੱਤੋਂ ਢੱਟ ਗਈ ਦੀ ਹੈ, ਢਾਹਤੀ ਦੀ ਹੈ, ਬਾਕੀ ਥੱਲੇ ਮੰਜ਼ਿਲਾਂ ਹੈਗੀਆਂ ਨੇ। ਔਰ ਬਹੁਤ ਉਹਦੇ ਆਲੇ ਦੁਆਲੇ ਜਿਹੜੇ ਹੁੰਦੇ ਸੀ ਨਾ, ਬਾਗ ਹੁੰਦਾ ਸੀ ਇੱਕ ਜੀ, ਚਾਰ ਚੁਫੇਰੇ ਹੁੰਦੇ ਸੀ ਆਪਣੇ ਦੀਵਾਰ ਜੀ, ਬੜੇ ਬੜੇ ਵੱਡੇ ਜਿਹੜੀਆਂ ਸੀ ਨਾ ਹਿੰਦਨੀਆਂ ਜੀ। ਉੱਥੋਂ ਇੱਕ ਸੁਰਗ ਬਣੀ ਦੀ ਸੀ ਜੀ, ਅੰਦਰ ਤੋਂ ਸੁਰਗ ਬਣ ਗਈ ਸੀ, ਬਾਹਰ ਆ ਕੇ ਨਾ ਸੈਰ ਕਰਦੀਆਂ ਹਨ ਜੀ। ਨਾਲ ਇੱਕ ਬੜਾ ਵੱਡਾ ਖੂਹ ਹੈਗਾ ਸੀ, ਅੱਛਾ ਜੀ, ਜਿਹੜਾ ਵਿੱਚੋਂ ਦੀ ਜਾ ਕੇ ਤੇ ਪਾਣੀ ਕੱਢਦੇ ਰਹੀਆਂ ਨੇ। ਅੱਛਾ ਜੀ। ਹਾਂਜੀ, ਉਹ ਬੜੀ ਮਸ਼ਹੂਰ ਗੱਲ ਹੁੰਦੀ ਸੀ, ਪਰ ਸਾਡਾ ਸ਼ਹਿਰ ਬੜਾ ਅੱਛਾ ਹੈ ਅਤੇ ਅੱਲ੍ਹਾ ਦੀ ਮਿਹਰਬਾਨੀ ਨਾਲ ਅੱਛਾ ਹੀ ਰਹੇਗਾ। ਬਾਕੀ ਹਰ ਚੀਜ਼ ਜਿਹੜੀ ਹੈ ਇੱਥੇ ਕੋਈ ਐਸੀ ਗੱਲ ਨਹੀਂ ਹੈਗੀ, ਪੁਰਸਕੂਨ ਮਾਹੌਲ ਹੈ ਇੱਥੇ, ਐਸੀ ਵੈਸੀ ਕੋਈ ਗੱਲ ਨਹੀਂ ਹੈਗੀ। ਅੱਛਾ ਆਰਫ ਸਾਹਿਬ, ਸਾਨੂੰ ਇਹ ਦੱਸੋ ਕਿ ਅਸੀਂ ਬੜੇ ਤੁਹਾਡੀ ਉਮਰ ਦੇ ਬੰਦੇ ਦੇਖਦੇ, ਮੈਂ ਅਕਸਰ ਬਜ਼ੁਰਗਾਂ ਨਾਲ ਗੱਲਬਾਤ ਕਰਦਾ ਰਹਿੰਦਾ ਅਤੇ ਬੜੇ ਬੁਢਾਪੇ ਹੀ ਚੱਲ ਜਾਂਦੇ ਨੇ, ਤੁਹਾਡੀ ਸਿਹਤ ਦਾ ਰਾਜ਼ ਕੀ? ਅੱਲਾਹ ਤਾਲਾ ਤੁਹਾਨੂੰ ਬੁਰੀ ਨਜ਼ਰ ਤੋਂ ਬਚਾਏ, ਤੁਹਾਡੀ ਸਿਹਤ ਦਾ ਰਾਜ਼ ਕੀ ਹੈ ਜ਼ਰਾ ਸਾਡੇ ਨਾਜ਼ਰੀਨ ਨੂੰ ਦੱਸੋ, ਅੱਜ ਕੱਲ੍ਹ ਹਰ ਬੰਦਾ ਪਰੇਸ਼ਾਨ ਆ ਜ਼ਰਾ। ਮੇਰੀ ਰਾਜ਼ ਜਿਹੜਾ ਸਿਹਤ ਦਾ ਬਈ, ਸਾਈਕਲ, ਸਾਈਕਲ ਬਚਪਨ ਤੋਂ ਮੈਂ ਸਾਈਕਲ ਚਲਾ ਰਿਹਾ, ਮੋਟਰਸਾਈਕਲ ਅੱਲਾਹ ਨੇ ਮੇਰੇ ਬਣਾਇਆ ਨੇ ਜੀ ਜੀ, ਅਤੇ ਮੈਂ ਅਜੇ ਵੀ ਸਾਈਕਲ ਹੀ ਚਲਾ ਰਿਹਾ। ਅੱਛਾ, ਅਜੇ ਵੀ ਸਾਈਕਲ? ਅਜੇ ਵੀ ਰੋਜ਼ਾਨਾ 5-7-10 ਮੀਲ ਰੋਜ਼ਾਨਾ ਮੈਂ ਸਾਈਕਲ 'ਤੇ ਸਫ਼ਰ ਕਰ ਰਿਹਾ, ਮਗਰ ਪਿੱਛੇ ਭਾਰੂ ਬੰਨੇ ਦੇ ਹੁੰਦੇ ਨੇ ਜੀ, ਉਹਨਾਂ ਨੂੰ ਲਿਆਉਣਾ ਹੁੰਦਾ ਸਾਈਕਲ 'ਤੇ ਲਿਆਉਣਾ ਮੈਂ, ਸਹੀ ਸਾਈਕਲ 'ਤੇ ਮੈਂ ਰਾਜ਼ੀ ਰਹਿੰਦਾ। ਬੱਚੇ ਮੇਰੇ ਔਖੇ ਹੁੰਦੇ ਨੇ ਕਿ ਯਾਰ ਤੂੰ ਕੀ ਕਰ ਰਿਹਾ ਮੋਟਰਸਾਈਕਲ ਜਿਹਾ ਨੇ, ਮੈਂ ਨਹੀਂ ਭਾਈ ਮੈਂ ਇਤਰਾਜ਼ ਕਰ ਰਿਹਾ, ਜਦੋਂ ਮੈਂ ਨਾ ਜਾਵਾਂਗਾ 2 ਦਿਨ ਫਿਰ ਮੈਂ ਕੁਦਕੁਦਾਰੀ ਹੁੰਦੀ ਕਿ ਤੂੰ ਜਾਂਦਾ ਕਿਉਂ ਨਹੀਂ ਭਾਈ, ਮੈਂ ਸਾਈਕਲ ਸਾਈਕਲ ਸਿਹਤ ਦਾ, ਕਹਿੰਦੇ ਨੇ ਗੁਦਗੁਦੀ ਹੁੰਦੀ ਆ ਅਗਰ ਮੈਂ ਸਾਈਕਲ ਨਾ ਚਲਾਵਾਂ, ਤੇ ਕਹਿੰਦੇ ਮੇਰੇ ਸਿਹਤ ਦਾ ਰਾਜ਼ ਹੈ ਕਿ ਮੈਂ ਸਾਈਕਲ ਚਲਾਵਾਂ ਸਾਈਕਲ। ਔਰ ਅਸੀਂ ਆਪਣੇ ਨੌਜਵਾਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਕਦਮ ਵੀ ਚੱਲਣਾ ਹੋਏ ਨਾ, ਤੇ ਅਸੀਂ ਕਹਿੰਦੇ ਮੋਟਰਸਾਈਕਲ ਨੂੰ ਚਾਬੀ ਲਾਓ, ਕੇਕ ਮਾਰੀਏ, ਚੱਲੀਏ ਜੀ, ਲਾਗੋ ਹੋ ਕੇ ਜੀ, ਕੋਈ ਘਰਾਂ ਦੇ ਲਾਗੋ ਕੋਈ ਚੀਜ਼ ਬਾਜ਼ਾਰ ਤੱਕ ਜਾਣਾ, ਤੇ ਉਹ ਵੀ ਅਸੀਂ ਕਹਿੰਦੇ ਚਲੋ ਮੋਟਰਸਾਈਕਲ ਚੱਲ, ਲੇਕਿਨ ਉਹ ਕਿਹਾ ਮੇਰੀ ਸਿਹਤ ਦਾ ਰਾਜ਼ ਹੈ ਕਿ ਮੈਂ ਸਾਈਕਲ ਚਲਾਉਣਾ। ਬਚਪਨ ਤੋਂ ਲੈ ਕੇ ਸਾਈਕਲ ਚਲਾਇਆ, ਬਚਪਨ ਤੋਂ ਲੈ ਕੇ ਹੁਣ ਤੱਕ ਸਾਈਕਲ ਚਲਾ ਰਿਹਾ। ਔਰ ਦੂਸਰੇ ਨੰਬਰ 'ਤੇ ਆ ਕਿ ਕਿਸਾਈਆਂ ਦਾ ਕੰਮ ਕਰਦੇ ਨੇ, ਸਭ ਤੋਂ ਅੱਛਾ ਅੱਛਾ ਗੋਸ਼ਤ ਜਿਹੜਾ ਮੇਰਾ ਖਿਆਲ ਆ ਉਹ ਤੁਸੀਂ ਖਾਂਦੇ ਹੋ, ਹੈਂ ਅੱਛਾ ਗੋਸ਼ਤ ਜਿਹੜਾ ਇਹ ਖਾਂਦੇ ਨੇ, ਇਸ ਲਈ ਸਿਹਤ ਦਾ ਰਾਜ਼ ਆ ਉਹ ਕਹਿੰਦੇ ਸਾਈਕਲ ਚਲਾਉਂਦੇ ਨੇ, ਅਤੇ ਸਾਡੇ ਲਾਗੇ ਆਪਣੇ ਇੱਕ ਹੈ ਬੜੇ ਇਤਰਾਉਣ ਜ਼ਰਾ ਹੁਣ ਤੁਹਾਨੂੰ ਬੜੇ ਸਾਡੇ ਲਾਗੇ ਭਾਈ ਖੜੇ ਸੀ, ਇਹ ਵੀ ਬੜਾ ਬੋਲਦੇ ਪਏ, ਮੈਂ ਜ਼ਰਾ ਪੁੱਛ ਲੈਂਦੇ ਹਾਂ ਕੀ ਤੁਸੀਂ ਕਹਿਣਾ ਚਾਹੁੰਦੇ ਆਰਫ ਸਾਹਿਬ ਦੇ ਬਾਰੇ 'ਚ? ਦੱਸੋ ਸਾਹਿਬ ਦੇ ਬਾਰੇ 'ਚ ਕਹਿੰਦੇ ਆ ਵੀ ਇਹ 4 ਮਣ ਵਜਨ 12 ਪਿੰਡਾਂ 'ਚੋਂ ਖਿੱਚ ਕੇ ਲੈ ਆਉਂਦਾ ਸਾਈਕਲ 'ਤੇ। ਅੱਛਾ ਜੀ, 7 ਲੈ ਲਏ ਹਾਂ ਇਹਨੂੰ ਟੋਕਰੀ ਦੇ ਵਿੱਚ ਵਧੀਆ ਵੇਖੇ ਨੇ। ਅੱਛਾ, ਸਾਈਕਲ 'ਤੇ ਲੈ ਆਉਂਦਾ ਖਿੱਚ, ਸਾਈਕਲ 'ਤੇ ਲੈ ਆਉਂਦਾ, ਸਾਈਕਲ 'ਤੇ ਲੈ ਆਉਂਦਾ। ਫਿਰ ਉਹਨਾਂ ਨੇ ਇਹੀ ਦੱਸਣਾ ਕਿ ਸਿਹਤ ਦਾ ਰਾਜ਼ ਆ ਸਾਡੇ ਇਸ ਪਿੰਡ ਦੇ, ਨਹੀਂ ਅਸੀਂ ਦੂਸਰੇ ਪਿੰਡ ਦੇ। ਕਿਹੜਾ ਪਿੰਡ ਆ ਤੁਹਾਡਾ? ਸਾਡਾ ਫਤਿਹਪੁਰ ਤੱਤਾ, ਅਸੀਂ ਇਹਨੂੰ ਸੜਕ ਦੇ ਉੱਤੋਂ ਦੀ ਵੇਖਦੇ ਹਾਂ, ਕੱਚੀ 'ਤੇ ਵੀ ਲਾ ਕੇ
ਤਿੰਨ ਚਾਰ ਭਾਰੂ ਲੈ ਕੇ ਆ ਜਾਂਦਾ ਜਿੱਥੋਂ ਦੀ ਬਾਰਿਸ਼ ਪਿਆ ਹੋਏ ਖੋਬਾ ਹੋਏ ਉੱਥੋਂ ਵੀ ਸਾਈਕਲ ਚਲਾਉਂਦੇ ਜਦੋਂ ਦੇ ਅਸੀਂ ਪੈਦਾ ਹੋਏ ਅਸੀਂ ਛੋਟੇ ਹੁੰਦੇ ਹਾਂ ਤੇ ਇਹ ਮਸਲ ਉਦੋਂ ਵੀ ਸਾਡੀ ਉਮਰ ਨਾਲੋਂ ਸਿਆਣੇ ਲੱਗਦੇ ਤੇ ਹੁਣ ਵੇਲੇ ਦਾ ਰੰਗ ਸਿਆਣੇ ਨਹੀਂ ਲੱਗਦੇ ਯੰਗ ਲੱਗਦੇ ਨੇ ਯੰਗ ਲੱਗਦੇ ਨੇ ਹਾਂਜੀ ਯੰਗ ਬਸ ਪੱਠੇ ਲੱਗਦੇ ਨੇ ਹਾਂ ਪੱਠੇ ਲੱਗਦੇ ਨੇ ਪੱਠੇ ਲੱਗਦੇ ਆਪਣੇ ਨਾਲ ਜੀ ਨਾਲ ਜੇ ਅਸੀਂ ਆਪਣੇ ਖੰਜੂਰ ਦਾ ਤੁਹਾਨੂੰ ਵਿਜ਼ਿਟ ਕਰਵਾ ਰਹੇ ਹਾਂ ਤੇ ਅੱਗੇ ਤੁਹਾਨੂੰ ਖੰਜੂਰ ਦੇ ਬਾਜ਼ਾਰ ਦਾ ਵੀ ਥੋੜਾ ਜਿਹਾ ਵਿਜ਼ਿਟ ਕਰਵਾਉਂਦੇ ਹਾਂ ਆਪਣੇ ਬਾਜ਼ਾਰ ਤੋਂ ਅੱਗੇ ਥੋੜਾ ਜਿਹਾ ਆ ਗਏ ਆ ਇੱਥੇ ਸਾਡੇ ਮੁੰਡੀ ਖੇਲ ਤੋਂ ਨਾ ਮਲਕ ਬ੍ਰਦਰ ਨੇ ਉਹਨਾਂ ਨੇ ਇੱਥੇ ਲਾਇਆ ਵਾ ਆਪਣੇ ਕੋਲੂ ਤੇ ਮੈਂ ਚਲੋ ਨਾਲੇ ਆਪਣੇ ਬਹਾਨੇ ਨਾਲ ਆ ਗਏ ਨਾ ਤੇ ਭਾਈ ਨਾਲ ਗੱਲਬਾਤ ਕਰਨੇ ਆ ਤੁਹਾਨੂੰ ਨਾਲੇ ਦੱਸ ਰਹੇ ਖੰਜੂਰ 'ਚ ਖਾਲਸ ਤੇਲ ਜਿਹੜਾ ਨਾ ਮਿਲਦੇ ਨੇ ਤੇ ਸਾਡੇ ਮੁੰਡੀ ਖੇਲ ਦੇ ਭਰਾ ਨੇ ਜਿਨ੍ਹਾਂ ਨੇ ਖੰਜੂਰ ਕੋਲੂ ਲਾਇਆ ਦਾ ਇਹ ਮਸ਼ੀਨ ਆ ਜੀ ਜਿਹੜੀ ਚੱਲਦੀ ਪਈ ਆ ਜਦੀਦ ਮਸ਼ੀਨਾਂ ਲਾਈ ਦੇ ਨੇ ਆਹ ਦੇਖੋ ਜ਼ਬਰਦਸਤ ਹੋ ਗਿਆ ਯਾਰ ਆਹ ਦੇਖ ਆਹ ਤੇਲ ਨਿਕਲਦਾ ਪੈ ਜਾ ਦੇਖੋ ਹੈ ਨਹੀਂ ਜ਼ਬਰਦਸਤ ਯਾਰ ਆਹ ਬਾਲਟੀ ਭਰੀ ਦੀ ਇਸ ਸਾਈਡ 'ਤੇ ਵੀ ਇੱਧਰ ਆਪਣੇ ਸਾਡੇ ਭਾਈ ਬੈਠਦੇ ਨੇ ਉਹਨਾਂ ਨਾਲ ਗੱਲਬਾਤ ਕਰਨੇ ਆ ਅਸਲਾਮ ਵਾਲੇਕਮ ਜੀ ਕੀ ਹਾਲ ਆ ਸਰ ਠੀਕ ਠਾਕ ਜੇ ਹੋਰ ਸੁਣਾਓ ਭਾਜਣ ਸਭ ਖੈਰ ਖਰੀਆ ਦਾ ਭਾਜੀ ਇਹ ਮੈਂ ਤਾਂ ਸੱਚੀ ਗੱਲ ਆ ਪੁੱਛਿਆ ਸੀ ਪਤਾ ਲੱਗਾ ਸੀ ਮੈਨੂੰ ਕਿਤੇ ਹੋਦਰੇ ਲੱਗਾ ਤਾਂ ਤੁਸੀਂ ਜ਼ਰੂਰ ਲਾ ਦਾ ਸੀ ਸਾਰਾ ਸੈਟ ਅੱਛਾ ਇਹ ਤੇਲ ਤੁਹਾਡੇ ਕੋਲੋਂ ਇੱਕ ਨੰਬਰ ਹੀ ਮਿਲਦਾ ਨਾ ਇਹ ਜੀ ਆਪਣਾ ਵੀਰ ਆ ਸਾਡਾ ਛੋਟਾ ਮੁੰਡੀ ਖੇਲ ਤੋਂ ਅਤੇ ਕੰਜਰੂੜ ਇਹਨਾਂ ਨੇ ਕੋਲੂ ਲਾ ਦਾ ਕਹਿੰਦੇ ਇਨਸ਼ਾਅੱਲਾ ਤਾਲਾ ਇੱਕ ਨੰਬਰ ਤੇਲ ਤੁਹਾਨੂੰ ਮਿਲੇਗਾ ਸਾਡੇ ਕੋਲੋਂ ਅਤੇ ਸਰੋਂ ਦਾ ਤੇਲ ਕਿਸ ਤਰ੍ਹਾਂ ਦੇ ਰਹੇ ਹੋ ਅੱਜ ਕੱਲ੍ਹ 450 ਰੁਪਏ ਦਾ ਕਿਲੋ ਓਰਿਜਨਲ ਲਓ ਜੀ ਕਹਿੰਦੇ ਓਰਿਜਨਲ ਤੇਲ ਵਾਜੂ ਜ਼ਬਰਦਸਤ ਹੋ ਗਿਆ ਜੀ ਇਹ ਦੇਖੋ ਆਪਣੇ ਜੀ ਜ਼ਬਰਦਸਤ ਹੋ ਗਿਆ ਬਹੁਤ ਹੀ ਅੱਛਾ ਔਰ ਇਸ ਸਾਈਡ 'ਤੇ ਵੀ ਭਾਈ ਦੱਸਣ ਡਿਆ ਕਿ ਇਹ ਸਾਡਾ ਕਾਰਖਾਨਾ ਹੈ ਦੇਖੋ ਜੀ ਕੀ ਕਰਨ ਡਿਓ ਇਹ ਖਲ ਆ ਇਹ ਖਲ ਬਣਨੀ ਆ ਜੇ ਬਣ ਗਈ ਹੈ ਇਹ ਖਲ ਬਣ ਗਈ ਹੈ ਇਹ ਖਲ ਆ ਜੀ ਆਪਣੇ ਇਹ ਐਲਸੀ ਦੀ ਹੈ ਕਿਹਦੀ ਕੀ ਕਹਿੰਦੇ ਨੇ ਇਹਨੂੰ ਤੌੜੀ ਖਲ ਆ ਜੀ ਹੈ ਜ਼ਬਰਦਸਤ ਹੋ ਗਿਆ ਜੀ ਅੱਛਾ ਇਹਦੇ ਨਾਲ ਦੁੱਧ ਦਾ ਫਰਕ ਪੈਂਦਾ ਜੀ ਇਹ ਜ਼ਾਹਦ ਭਾਈ ਨੇ ਜੀ ਆਪਣੇ ਇਹ ਕਹਿੰਦੇ ਨੇ ਦੁੱਧ ਦਾ ਬੜਾ ਫਰਕ ਪੈਂਦਾ ਇਹ ਕੀ ਇਹ ਸਰੋਂ ਹੈ ਅੱਛਾ ਗਾਣੀ ਠੀਕ ਹੈ ਜੀ ਜੀ ਜ਼ਬਰਦਸਤ ਹੋ ਗਿਆ ਯਾਰ ਵੈਸੇ ਪਹਿਲੀ ਦਫ਼ਾ ਮੈਂ ਦੇਖੀ ਹੈ ਐਡੀ ਜਦੀਦ ਮਸ਼ੀਨ ਪਹਿਲੇ ਤੇ ਪੁਰਾਣੇ ਵਕਤਾਂ 'ਚ ਗਾਜੋ ਹੋ ਗਏ ਨਾ ਤੇ ਪੁਰਾਣੇ ਵਕਤਾਂ 'ਚ ਉਸ ਤਰ੍ਹਾਂ ਵੀ ਕੱਢਦੇ ਰਹੇ ਨੇ ਫਿਰ ਇਹ ਤੇ ਭਾਈ ਮੋਟਰਾਂ ਨਾਲ ਮੋਟਰ ਆ ਗਏ ਮੋਟਰਾਂ ਵਾਲੀ ਮਸ਼ੀਨ ਆ ਗਈ ਹੈ ਜ਼ਬਰਦਸਤ ਹੋ ਗਿਆ ਯਾਰ ਵਾਕਈ ਬੜਾ ਹੀ ਬੇਸਟ ਬੜਾ ਅੱਛਾ ਸੈਟਅਪ ਹੈ ਜੀ ਜ਼ਬਰਦਸਤ ਹੋ ਕੋਈ ਵੀ ਕਰਨਾ ਚਾਹੇ ਤੇ ਰਾਬਤਾ ਕਰ ਸਕਦਾ ਕੰਮ ਅੱਛਾ ਜੀ ਅਗਰ ਕਿਸੇ ਨੇ ਨਵਾਂ ਕੰਮ ਕਰਨਾ ਹੋਏ ਤੇ ਉਹ ਵੀ ਕੋਈ ਰਾਬਤਾ ਕਰ ਸਕਦਾ ਲਓ ਜੀ ਅਗਰ ਕਿਸੇ ਭਰਾ ਨੇ ਨਵਾਂ ਕੰਮ ਕਰਨਾ ਹੋਇਆ ਜ਼ਾਹਦ ਮਲਕ ਨਾਲ ਰਾਬਤਾ ਕਰ ਸਕਦੇ ਹੋ ਕੰਜਰੂੜ 'ਚ ਤੁਸੀਂ ਔਰ ਮੇਨ ਬਾਜ਼ਾਰ ਛੋਟਾ ਬਾਜ਼ਾਰ ਦੱਸਦੇ ਪਏ ਨੇ ਜ਼ਾਹਦ ਭਾਈ ਛੋਟਾ ਬਾਜ਼ਾਰ ਆ ਛੋਟਾ ਬਾਜ਼ਾਰ ਅਸੀਂ ਕੰਜਰੂੜ ਦੇ ਛੋਟੇ ਬਾਜ਼ਾਰ 'ਚੋਂ ਨਹੀਂ ਗੁਜ਼ਰਨੇ ਪਏ ਹਾਲੇ ਆਪਣੇ ਜਿਹੜੇ ਸਾਡੇ ਪਰਦੇਸੀ ਭਰਾ ਨੇ ਉਹ ਕੰਜਰੂੜ ਦੇ ਬਾਜ਼ਾਰ ਦਾ ਵਿਜ਼ਿਟ ਕਰੋ ਜ਼ਰਾ ਔਰ ਬੜਾ ਮੈਂ ਅੱਜ ਆਪਣੀ ਜ਼ਿੰਦਗੀ 'ਚ ਪਹਿਲੀ ਦਫ਼ਾ ਕੰਜਰੂੜ ਦੇ ਬਾਜ਼ਾਰ 'ਚ ਵਿਜ਼ਿਟ ਕਰ ਰਿਹਾ ਔਰ ਮੇਨ 'ਚੋਂ ਦੀ ਤਾਂ ਗੁਜ਼ਰਿਆ ਇੱਕ ਦੋ ਦਫ਼ਾ ਲੇਕਿਨ ਬਾਜ਼ਾਰ 'ਚੋਂ ਪਹਿਲੀ ਦਫ਼ਾ ਗੁਜ਼ਰਨੇ ਪਿਆ ਇਹ ਕੀ ਖਾਸੀਅਤ ਹੈ ਇਸ ਬਾਜ਼ਾਰ ਦੀ ਖਾਸੀਅਤ ਇਹ ਕਿ ਭਾਜੀ ਰਸ਼ ਨਹੀਂ ਮੁੱਕਦਾ 24 ਘੰਟੇ 24 ਆਵਰ ਜਦੋਂ ਮਰਜ਼ੀ ਅੱਛਾ ਰਸ਼ ਨਹੀਂ ਮੁੱਕਦਾ ਇੱਥੇ ਰਸ਼ ਨਹੀਂ ਮੁੱਕਦਾ ਤੇ ਅੱਜ ਅਸੀਂ ਜੀ ਕੰਜਰੂੜ ਕਸਬੇ 'ਚ ਆਏ ਦੇ ਹਾਂ ਔਰ ਮੈਂ ਇੱਕ ਮਸਜਿਦ ਦੇ ਮੀਨਾਰ ਤੇ ਚੜਾਂ ਰੋਜ਼ੇ ਦੀ ਹਾਲਤ 'ਚ 118 ਸੀੜੀਆਂ ਚੜ੍ਹ ਕੇ ਨਾ ਤੁਹਾਡੀ ਖਾਤਰ ਉੱਪਰਲਾ ਵਿਊ ਲੈਣ ਵਾਸਤੇ ਮੈਂ ਅੱਜ ਔਰ ਤੁਹਾਨੂੰ ਮੈਂ ਕੰਜਰੂੜ ਦਾ ਵਿਊ ਜ਼ਰਾ ਚੈੱਕ ਕਰਵਾਈਏ ਥੋੜ੍ਹਾ ਜਿਹਾ ਕਿ ਇਹ ਕੰਜਰੂੜ ਆ ਆਪਣੇ ਜੀ ਸਾਹਮਣੇ ਬੜਾ ਮਹਿਲ ਆ ਉਹ ਸਾਹਮਣੇ ਬੜਾ ਮਹਿਲ ਇਸ ਸਾਈਡ 'ਤੇ ਔਰ ਇਹ ਕੰਜਰੂੜ ਆਪਣੇ ਜੀ ਸਾਰਾ ਇਹ ਕੰਜਰੂੜ ਆਪਣੇ ਨਾਜ਼ਰੀਨ ਨੂੰ ਦਿਖਾਈਏ ਮੈਂ ਕਿਹਾ ਚਲੋ ਸਾਡੇ ਕੋਲ ਡਰਾਉਣ ਕੈਮਰਾ ਨਹੀਂ ਹੈ ਤੇ ਤੁਹਾਨੂੰ ਨਾਜ਼ਰੀਨ ਨੂੰ ਆਪਣੇ ਨਾਲ ਅਸੀਂ ਕੰਜਰੂੜ ਦਾ ਇੰਜੀ ਵਿਜ਼ਿਟ ਕਰਵਾਉਂਦੇ ਹਾਂ ਜ਼ਰਾ ਥੋੜ੍ਹਾ ਜਿਹਾ ਗੋਲ ਚੱਕਰ ਇਹ ਦੇਖਿਆ ਜੀ ਇਸ ਸਾਈਡ 'ਤੇ ਆਪਣੇ ਰਕਬਾ ਆ ਸਾਰਾ ਔਰ ਇਸ ਸਾਈਡ ਤੋਂ ਸ਼ੁਰੂ ਹੋ ਜਾਂਦਾ ਆਪਣੇ ਆਬਾਦੀ ਸ਼ੁਰੂ ਹੋ ਜਾਂਦੀ ਹੈ ਇਹ ਕੰਜਰੂੜ ਦੀ ਸਾਰੀ ਆਬਾਦੀ ਹੈ ਔਰ ਇਸ ਸਾਈਡ 'ਤੇ ਆ ਮਸਜਿਦ ਦਾ ਗੁੰਬਦ ਦੇਖਦੇ ਪਏ ਤੁਸੀਂ ਇਹ ਦੇਖੋ ਜੀ ਇਸ ਟਾਈਮ ਬਹੁਤ ਹਾਈਟ 'ਤੇ 118 ਸੀੜੀਆਂ ਚੜ੍ਹ ਕੇ ਨਾ ਤਾਂ ਉੱਪਰ ਆਇਆ ਉੱਪਰ ਵੀ ਹਾਈਟ ਹੈ ਔਰ ਸੱਚੀ ਗੱਲ ਜੇ
दोपहर का टाइम है और मैं डर भी रहा हूँ, हालांकि अल्लाह ना करे सेफ्टी वाली है, सामने जंगला भी लगा हुआ है, लेकिन मैं फिर भी मैं डर लगता पा जी। और कंजरूर का मैं अपने व्यू नाजरीन चेक करवाइए ज़रा कि चलो ड्रोन नहीं साढ़े को आया तो मैं चलो तुम इंज चेक करवा दी ज़रा कंजरूर, ज़रा साढ़े परदेसी भरा ना अपना कंजरूर का विजिट करो, उम्मीद है कि तुम बहुत अच्छा लगेगा। मैं देखा जी सामने इस साइड से वो सामने महल है, इस साइड से क्लोज करके तुम अगर मैं दिखा सकिया तो जरूर दिखाना, सामने सामने वो महल है, ये नाल ही मंदिर है, फिर वो मस्जिद है, उम्मीद है कि मेरे दोस्तों अज का कंजरूर जोड़ा शहर है ना इंशाल्लाह उम्मीद है कि तुम एक क्लिप बहुत अच्छा लगेगा और अल्लाह ताला तुम खुश रखे बाद रखे अपन दुआं याद रखो। सिर्फ अपने परदेसी भरावों की खातर ना एडे वे मीनार से चढ़ के ना तो तुम्हें ना दिखा रहे हैं अपने, मैं चलो कंजरूर का तुम थोड़ा जहा व्यू दिखा दिए ज़रा, यह कंजरूर है जी अपना।